Yeah.
ਕੰਮ ਪਤਾ ਲੱਗੀ ਹੈ ਕਿ ਕੰਮ ਹੋ ਰਿਹਾ ਕੌਣੀ ਨਹੀਂ ਬਾਣੇ ਚਲੋ ਦਿਓ ਤੇਰਾ ਨੇ ਪੂਰਾ ਚੱਲ ਨੂੰ ਬਿਆਰ ਰੱਖ ਲੈ ਬਸ ਜਲਦੀ ਖਰਾਬ ਹੈ ਐਸਾ ਕਰ ਨਾਲੇ ਮਿਹਰਬਾਨੀ ਉੱਤੇ ਉਹਨਾਂ ਨੇ ਕੰਮ ਪਰੇ ਸਿੱਟਦੇ ਤੇ ਨਵਾਂ ਝੋਟਦਾ ਉਹਦਾ ਕੀਤਾ ਹੋ ਗਿਆ ਹੈਗਾ तेरी उम्र थोड़ी है चलो मेरा घर का नहीं था ऐसे चलेगा दूसरे में आते ਚਾਕੀ ਉਹ ਮੈਂ ਤਾਂ ਦੇਖ ਪਾ ਲਈ ਅਬੜੀ ਤੇ ਮੈਂ ਤਾਂ ਡਾਕਟਰ ਦੇ ਕੰਮ ਹੋ ਰਿਹਾ ਆ ਪੈਸੇ ਭਾਜੀ ਮੈਂ ਤਾਂ ਕਹਿਣਾ ਚਾਹ ਸਿੱਧਾ ਲੱਗਣਾ ਚਾਹੀਦਾ ਤੇਰੇ ਸਿੱਧੀਆਂ ਲੱਗ ਗਈਆਂ ਮੈਨੂੰ